अज साढ़े नाल स्टूडियो दे विच प्रिंसीपल डॉक्टर दविंदर सिंह शीना मौजूद ने, उन्हां नाल गलबात करांगे। बहुत धन्यवाद सर, तुसी कीमती समां दिता जी। वाहिगुरू जी का खालसा, श्री वाहिगुरू जी की फतेह जी। सारे स्रोतियां नूं ते के सी जी सी टी वी चैनल वेखण वाले सारे प्रशंसकां नूं बहुत बहुत सत्कार। खालसा कॉलेज अल्यूमनी एसोसीएशन दे मुख सेवादार प्रधान कह सकते आपां साढ़े नाल अज मौजूद ने। पहले उन्होंने पूछांगे कि जो कोविड दे विच कुछ समा जिहड़े अल्यूमनी मीट नहीं हो सकी, इस साल करवा रहे हो? ये बहुत ही अच्छा तुसी सवाल किया। जिहड़ी अल्यूमनी मीट है वह उहदा सिग्निफिकेंस ये है कि जिथे तुसी पढ़े हो उस अदारे च तुहाडे तो पहला पढ़े तो हुण पढ़ रहे सारे अल्यूमनी इकट्ठे हो के अपनिया जड़िया यादा ने अपने कॉलेज दिया अपने पढ़ाई समय दिया सांझिया करते हैं। खालसा कॉलेज अमृतसर एक सिद्धांत है, खालसा कॉलेज अमृतसर एक हैरीटेज है वर्ल्ड क्लास, खालसा कॉलेज अमृतसर एक सिख हैरीटेज है इंटेंजिबल वर्ल्ड क्लास सिख हैरीटेज। और खालसा कॉलेज अमृतसर की पवित्र धरती नूं कोटन कोट नमस्कार। और खालसा कॉलेज अमृतसर दी खालसा कॉलेज अमृतसर ग्लोबल अलमनी एसोसीएशन, खालसा कॉलेज दे वर्ल्डवाइड अलमनी दे सहयोग नाल, खालसा कॉलेज मैनेजमेंट गवर्निंग कौंसल दे सहयोग नाल वो अज तो लगभग 8 वरे पहला अलमनी एसोसीएशन होंद विच आई, उहदा एक पुनर्गठन किया गया। छोटी छोटी एसोसीएशन चल दी सी पर एक सैट बॉडी सैट ऑर्गनाइजेशन के तौर पर वो 8 साल पहलों जी। हाँ, तो वह जी एसोसीएशन है वो पिछले 8 वरिया तो बड़ी इनक्रेडिबल काम कर रही है। और साढ़े सारे मेरे तो सीनियर्स जिन्हें भी ने खालसा कॉलेज अमृतसर पढ़े ने देश विदेश विराजमान ने स्थापित ने पंजाबियों की सिखा की चढ़ती कला लई कम कर रही शख्सियत ने वो सारे भैन भरा उस अल्यूमनी एसोसीएशन का हिस्सा ने, बड़े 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 अहुदियां ते ने पंजाब पंजाब विच बड़े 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 अहुदियां ते वख वख महकमें विच खालसा कॉलेज अमृतसर दे अल्यूमनी जिहड़े आ वो स्थापित ने। और साडा माण वधदा है जदों सानू ये कोई भी शख्सियत ये कहिंदी है कि असीं खालसा कॉलेज अमृतसर पढ़े हां ते असीं पढ़ के ते अज असीं सरकारी दरबारे इस मुकाम ते पहुँच गए। सो ये सारा खालसा कॉलेज अमृतसर का जिहड़ा 130 वरिया का इतिहासक पिछोकड़ है ये सारा उहदी बदौलत है। और ये मैं समझदा भी खालसा कॉलेज अमृतसर का पढ़िया विद्यार्थी जदों कदी भी उहनूं कोई अगवाई की लोड़ है तो वह गुरु साहब नूं याद करदा है ते गुरु साहब तो आशीर्वाद लैंदा ते नाल वो आपदे कॉलेज नूं भी याद करदा, वह विद्यार्थी ते कॉलेज दे समें नूं भी याद करदा ते कॉलेज वल विच कीती हुई पढ़ाई उहनूं बहुत शक्ति प्रदान करदी है। और कॉलेज दा माहौल एनवायरमेंट इन्ना इहदा वातावरण खालसा कॉलेज दा इन्ना गुरु दे रंग विच रंगिया, गुरु दे रंग विच रंगिया, इह धरती बहुत पवित्र है, गुरु हरगोबिंद साहब दी चरण छोकरा धरती है। और मैं समझदा हौसला मिलता है खालसा कॉलेज के विद्यार्थी नूं कि वो कॉन्फिडेंस उहदी कॉन्फिडेंस बिल्डअप हुंदा है कि मैं खालसा कॉलेज अमृतसर पढ़िया, मैं जिंदगी च किसी औकड़ तो नहीं घबरावांगा ते मैं पंजाब दे ते सिखां दे भले वास्ते दुनिया च कम करांगा, मनुखता दी भलाई लई ते विश्व सभ्याचारां लई कम करांगा, मैं हमेशा चढ़दी कला च रहांगा। खालसा कॉलेज अमृतसर दा एक कॉन्सैप्ट है कि जिहड़ा विद्यार्थी ते पढ़ गया वो हमेशा तुहानूं दुनिया च जिहड़े मर्जी वड्डे तों वड्डे अहुदे ते चले जावे वो तुहानूं चढ़दी कला विच वी नज़र आएगा ते वो तुहानूं मतलब पूरे हैरीटेज रंग विच वी रंगिया नज़र आऊगा ते वो खालसा कॉलेज अमृतसर नहीं उहदे दिल दिमाग चों तुसीं कढ सकोगे, होर जो मर्जी चीज़ां कढ दिओ दुनिया दे विच सिद्धांत ही है। जिथे जिथे भी खालसा कॉलेज दे विद्यार्थी अल्यूमनी बैठे ने खालसा कॉलेज नूं अथाह मुहब्बत करदे ने, उहनां दे जिहन च खालसा कॉलेज वसदा, पर किते ना किते उह चाहुंदे ने भी इस प्लेटफॉर्म राहीं अल्यूमनी एसोसीएशन जिहड़ी आ
ਉਹ ਇੱਕ ਪ੍ਰੋਗਰਾਮ ਇਦਾਂ ਦਾ ਦਵੇ ਕਿ ਜਿਹਦੇ ਵਿੱਚ ਸਾਨੂੰ ਉਹ ਦਿਨ ਖੁਸ਼ੀਆਂ ਸਾਂਝੀਆਂ ਕਰਨ ਦਾ ਸਾਡਾ ਆਪਣੇ ਸੱਜਣਾ ਮਿੱਤਰਾਂ ਨੂੰ ਮਿਲਣ ਦਾ ਇੱਕ ਨਵਾਂ ਸੰਦੇਸ਼ ਜਾਵੇ। ਮੇਰੇ ਕਹਿਣ ਤੋਂ ਭਾਵ ਆ ਕਿ ਤੁਸੀਂ ਉਹ ਕਰ ਰਹੇ ਹੋ ਐਤਕੀ। ਬਹੁਤ ਵਧੀਆ ਗੱਲ ਕੀਤੀ। ਪੂਰੀ ਚੜ੍ਹਦੀ ਕਲਾ 'ਚ ਅਸੀਂ ਕਰਨ ਜਾ ਰਹੇ ਹਾਂ। 5 ਮਾਰਚ 2023 ਵਾਸਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਸਤਿਕਾਰ ਸਹਿਤ ਖਾਲਸਾ ਕਾਲਜ ਅੰਮ੍ਰਿਤਸਰ 'ਚ ਪੜ੍ਹੇ ਸਮੂਹ ਦੇਸ਼ ਵਿਦੇਸ਼ 'ਚ ਵਸਦੇ ਵਿਦਿਆਰਥੀਆਂ ਨੂੰ ਕਿ ਉਹ ਹੁਣ ਤੋਂ ਹੀ ਆਪਣੀਆਂ ਤਿਆਰੀਆਂ ਕਰ ਲੈਣ ਕਿ ਉਹਨਾਂ ਨੇ ਖਾਲਸਾ ਕਾਲਜ ਦੀ ਆਪਦੇ ਕਾਲਜ ਦੀ ਪਵਿੱਤਰ ਧਰਤੀ 'ਤੇ ਆਉਣਾ ਅਤੇ ਸਾਰੇ ਭੈਣ ਭਰਾਵਾਂ ਨੇ ਬੈਠ ਕੇ ਆਪਾਂ ਵਿਚਾਰਾਂ ਦੀ ਸਾਂਝ ਪਾਉਣੀ ਅਤੇ ਖਾਲਸਾ ਕਾਲਜ ਹੈਰੀਟੇਜ ਦੀਆਂ ਜਿੰਨੀਆਂ ਯਾਦਾਂ ਨੇ ਜਾਂ ਕਾਲਜ ਸਮੇਂ ਦੀਆਂ ਯਾਦਾਂ ਨੇ ਉਹ ਸਾਰੀਆਂ ਜਿਹੜੀਆਂ ਉਹ ਸਾਰੇ ਐਕਸਪੀਰੀਅੰਸਿਸ ਉਹ ਸਾਰੇ ਜਿਹੜੇ ਆ ਉਹ ਸ਼ੇਅਰ ਕੀਤੇ ਜਾ ਰਹੇ ਆ। ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੀ ਗਵਾਨੀ ਕੌਂਸਲ ਖਾਲਸਾ ਕਾਲਜ ਗਵਾਨੀ ਕੌਂਸਲ ਹੈ ਕਿ ਉਹ ਸਿੱਖਾਂ ਦੀ ਇੱਕ ਵਾਹਿਦ ਚੈਰੀਟੇਬਲ ਸੁਸਾਇਟੀ ਹੈ, ਚੈਰੀਟੇਬਲ ਖਾਲਸਿਆਂ ਦੀ ਇੱਕ ਔਰਗਨਾਈਜੇਸ਼ਨ ਹੈ ਚੈਰੀਟੇਬਲ, ਜਿਹੜੀ ਕਿ ਸਾਡੀ ਸਰਪ੍ਰਸਤ ਹੈ। ਔਰ ਮੈਂ ਬੇਨਤੀ ਕਰਾਂਗਾ ਖਾਲਸਾ ਕਾਲਜ ਗਵਾਨਿੰਗ ਕੌਂਸਲ ਨੂੰ ਵੀ, ਸਾਡੇ ਸੀਨੀਅਰਸ ਨੂੰ ਵੀ, ਕਿ ਉਹ ਵੀ ਇਨਸ਼ੋਰ ਕਰਨ ਕਿ ਸਾਡੀ ਜਿਹੜੀ ਐਲਮਨੀ ਹੈ, ਸਾਡੇ ਜਿਵੇਂ ਤੁਹਾਡੀ ਭਾਵਨਾ ਯੂ ਬੀਂਗ ਐਂਕਰ ਆਫ ਦਿਸ ਚੈਨਲ ਐਂਡ ਬੀਂਗ ਐਲਮਨੀ ਡਾਕਟਰ ਸਾਹਿਬ ਡਾਕਟਰ ਅਜੇਪਾਲ ਢਿੱਲੋਂ ਜੀ, ਖਾਲਸਾ ਕਾਲਜ ਅੰਮ੍ਰਿਤਸਰ ਸਿੱਖ ਐਸਪੀਰੇਸ਼ਨਸ ਨੂੰ ਫੁਲਫਿਲ ਕਰਨ ਲਈ, ਸਿੱਖੀ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ, ਸਿੱਖ ਦਾਰਸ਼ਨਿਕਾਂ ਵੱਲੋਂ ਬੜੀ ਲੰਬੀ ਜੱਦੋਜਹਿਦ ਤੋਂ ਬਾਅਦ ਮੈਂ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਖੁੱਸਣ ਤੋਂ ਬਾਅਦ ਜਦੋਂ ਸਿੱਖਾਂ ਵਾਸਤੇ ਸਮਾਂ ਜਿਹੜਾ ਥੋੜ੍ਹਾ ਜਿਹਾ ਅੰਧਕਾਰ ਵਾਲਾ ਸੀਗਾ, ਉਦੋਂ ਸਿੱਖ ਦਾਰਸ਼ਨਿਕਾਂ ਨੇ ਇੱਕ ਹੰਭਲਾ ਮਾਰਿਆ ਕਿ ਸਿੱਖੀ ਨੂੰ ਪ੍ਰਫੁੱਲਿਤ ਕਰਨ ਲਈ ਇੱਕ ਵਿੱਦਿਅਕ ਅਦਾਰਾ ਵਰਲਡ ਕਲਾਸ ਹੋਂਦ ਵਿੱਚ ਲਿਆਂਦਾ ਜਾਵੇ। ਔਰ ਉਹਨਾਂ ਦੀਆਂ ਅਣਥਕ ਕੋਸ਼ਿਸ਼ਾਂ ਦਾ ਸਿੱਟਾ ਸੀ ਕਿ 1892 ਵਿੱਚ ਭਾਈ ਰਾਮ ਸਿੰਘ ਜੀ ਜਿਹੜੇ ਕਿ ਵਰਲਡ ਕਲਾਸ ਸਿੱਖ ਆਰਕੀਟੈਕਟ, ਉਹਨਾਂ ਦਾ ਬਣਾਇਆ ਹੋਇਆ ਇਹ ਆਰਕੀਟੈਕਟ, ਉਹਨਾਂ ਦਾ ਨਕਸ਼ਾ, ਉਹਨਾਂ ਦੀ ਇਹ ਮਿਹਨਤ ਕਿ ਐਡੀ ਸੁੰਦਰ ਇੱਕ ਸੰਸਥਾ, ਸਿੱਖ ਸੰਸਥਾ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਖਾਲਸਾ ਕਾਲਜ ਅੰਮ੍ਰਿਤਸਰ ਕਮ ਵਟ ਮੇ ਖਾਲਸਾ ਕਾਲਜ ਅੰਮ੍ਰਿਤਸਰ ਸਟੈਂਡਸ ਟੋਲ। ਔਰ ਅਸੀਂ ਤਾਂ ਪੈਂਡੈਮਿਕ ਦੇ ਟਾਈਮ ਵਿੱਚ ਸਾਡੀ ਲਿਮਨੀ ਐਸੋਸੀਏਸ਼ਨ ਨੇ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਸੰਯੁਕਤ ਰਾਸ਼ਟਰ ਦੀ ਤਰਜ 'ਤੇ, ਜਦੋਂ ਯੂਨਾਈਟਡ ਨੇਸ਼ਨ ਨੇ ਕਿਹਾ ਸੀ ਕਿ ਹੁਣ ਪੈਂਡੈਮਿਕ ਸਾਰੇ ਵਰਲਡ ਚੱਲਦੀ ਹੈ, ਦੇਖੋ ਲਿਵਿੰਗ ਹੈਰੀਟੇਜ ਕਿੱਥੇ ਕਿੱਥੇ ਹੈ ਦੁਨੀਆ ਭਰ 'ਚ, ਅਤੇ ਸਾਡੀ ਐਸੋਸੀਏਸ਼ਨ ਨੇ ਔਨਲਾਈਨ ਸੋਸ਼ਲ ਸਾਈਟ 'ਤੇ ਸਾਰੇ ਵਰਲਡ 'ਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਵੀ ਹੈਵ ਦਿਸ ਸੋਰਟ ਆਫ ਲਿਵਿੰਗ ਹੈਰੀਟੇਜ ਐਂਡ ਦੈਟ ਲਿਵਿੰਗ ਹੈਰੀਟੇਜ ਇਜ਼ ਦ ਸਿੱਖ ਹੈਰੀਟੇਜ ਵਿਚ ਗਿਵਸ ਮੈਸੇਜ ਫੋਰ ਦਾ ਹੋਲ ਹਿਊਮੈਨਿਟੀ, ਫੋਰ ਦਾ ਹੋਲ ਮਲਟੀਕਲਚਰਲ ਵਰਲਡ, ਫੋਰ ਆਲ ਕਮਿਊਨਿਟੀਜ਼, ਆਲ ਕਲਚਰਸ, ਐਂਡ ਦੈਟ ਇਜ਼ ਖਾਲਸਾ ਕਾਲਜ ਅੰਮ੍ਰਿਤਸਰ। ਸੋ ਲਿਵਿੰਗ ਹੈਰੀਟੇਜ ਜਿਹੜਾ ਹੈ, ਜਿਹੜਾ ਕਿ ਸਾਡੇ ਕੋਲ ਆ, ਜਿਹੜਾ ਸਾਨੂੰ ਹੌਂਸਲਾ ਦਿੰਦਾ, ਔਰ ਜਿਹਦੀ ਛਤਰ ਛਾਇਆ 'ਚ ਅਸੀਂ ਪੜ੍ਹੇ ਹਾਂ, ਜਿੱਥੋਂ ਅਸੀਂ ਬਹੁਤ ਕੁਛ ਗੇਨ ਕੀਤਾ ਸਾਰੇ ਐਲਮਨੀ ਨੇ, ਮੈਂ ਦੁਨੀਆ ਭਰ 'ਚ ਵਸਦੇ ਸਾਰੇ ਐਲਮਨੀ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਵਹੀਰਾ ਘੱਤੋ 5 ਮਾਰਚ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ 'ਤੇ ਆਵੇ ਅਤੇ ਰਿਕਾਰਡ ਨੰਬਰ ਵਿੱਚ ਐਲਮਨੀ ਆਉਣ ਅਤੇ ਇੱਕ ਵੱਡੀ ਆਪਾਂ ਇਨਕ੍ਰੈਡੀਬਲ ਗਰੁੱਪ ਫੋਟੋ ਖਾਲਸਾ ਕਾਲਜ ਅੰਮ੍ਰਿਤਸਰ ਦੀ ਜਿਹੜੀ ਹਿਸਟੋਰੀਕਲ ਬਿਲਡਿੰਗ ਆ ਉਹਦੇ ਮੂਹਰੇ ਖੜ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਐਲਮਨੀ ਇੱਕ ਯੂਨਾਈਟਿਡ ਫੋਟੋ ਇੱਕ ਕਰਵਾਉਣ ਜਿਹੜੀ ਸਾਰੇ ਵਰਲਡ 'ਚ ਜਾਵੇ, ਜਿਹਦੇ 'ਚ ਸਾਡੇ ਤੋਂ ਪਹਿਲਾਂ ਪੜ੍ਹੇ ਹੋਏ 10-20 ਸਾਲ 30 ਸਾਲ, ਸਾਡੇ ਤੋਂ ਬਾਅਦ 'ਚ ਪੜ੍ਹੇ ਹੋਏ 5-10-20 ਸਾਲ ਉਹ ਸਾਰੇ ਐਲਮਨੀ ਆਉਣ ਅਤੇ ਉਹਨਾਂ ਨੂੰ ਚਾਹ ਹੋਵੇ ਕਿ ਇਹ ਜਿਹੜੀ ਆ ਸਾਰੇ ਖਾਲਸੇ ਜਿਹੜੇ ਸਾਰੇ ਸਟੂਡੈਂਟ ਇਕੱਠੇ ਨੇ, ਇਕੱਠੇ ਹੋ ਰਹੇ ਹਨ, ਇੱਕ ਯੂਨਿਟੀ ਐਂਡ ਡਾਈਵਰਸਿਟੀ ਵੀ ਹੋਏਗਾ ਕਿਉਂਕਿ ਸਾਰੇ ਧਰਮਾਂ ਦੇ ਇੱਥੇ ਵਿਦਿਆਰਥੀ ਪੜ੍ਹਦੇ ਨੇ। ਸੋ ਇਹ ਇੱਕ ਬੜਾ ਵੱਡਾ ਸਿਗਨਲ ਜਾਊਗਾ, ਇੱਕ ਉਹਨਾਂ ਦੀ ਜਿਹੜਾ ਹੌਂਸਲਾ ਅਫਜ਼ਾਈ ਹੋਊਗੀ ਸਾਰੇ ਐਲਮਨੀ ਦੀ, ਨਵੇਂ ਪੜ੍ਹ ਰਹੀ ਜਿਹੜੀ ਜਨਰੇਸ਼ਨ ਆ ਹੁਣ ਖਾਲਸਾ ਕਾਲਜ ਦਾ ਖਾਲਸਾ ਕਾਲਜ ਨਾਲ ਸੰਬੰਧਿਤ ਅਦਾਰਿਆਂ 'ਚ ਪੜ੍ਹ ਰਹੀ, ਉਹਨਾਂ ਲਈ ਵੀ ਬੜਾ ਹੌਂਸਲਾ ਹੋਊਗਾ ਕਿ ਸਾਡੇ ਸੀਨੀਅਰਸ ਨੇ, ਸਾਡੇ ਐਲਮਨੀ ਨੇ ਇੱਕ ਐਡਾ ਵੱਡਾ ਪ੍ਰੋਗਰਾਮ ਕਾਰਜ ਕਰ ਰਿਹਾ ਜਿਹੜਾ ਕਿ ਇੱਕ ਪਲੇਟਫਾਰਮ ਤੇ ਇਕੱਠੇ, ਨਾਲੇ ਉਹ ਐਲਮਨੀ ਜਿਹੜੀ ਗਲੋਬਲ ਖਾਲਸਾ ਐਲਮਨੀ ਮੀਟ ਆ ਨਾ ਜੀ ਢਿੱਲੋਂ ਸਾਹਿਬ, ਉਹਦੇ ਵਿੱਚ ਜਦੋਂ ਬੁਲਾਰੇ ਬੋਲਦੇ ਆ ਉਹ ਆਪਦੇ ਵਿਚਾਰ ਰੱਖਦੇ ਆ, ਇੱਕ ਤਾਂ ਅਸੀਂ ਉਹਦੇ 'ਚ
1892 च जिहड़ा होंद आया चाया खालसा कॉलेज है, इनसैप्शन ऑफ द खालसा कॉलेज इन 1892 एग्जैक्टली 130 years अगो, 130 and a half आई कुड से। और वह जिहड़े दर्शनिकां ने एक खालसा कॉलेज होंद च लिआंदा, एक तां उन्हां दी रिमैंबरेंस है, उन्हां नूं याद करन दा एक प्लेटफॉर्म है, एक जिहड़े एलुमनी इनक्रेडिबल काम करदे आ, बड़ा नवेकला काम सारे वर्ल्ड दे विच खालसा कॉलेज चों पढ़े हुए आ, मार के मारे राष्ट्रीय अंतरराष्ट्रीय पद्धर, वह पांच छे शख्सियतों का ऑनर होंदा खालसा कॉलेज की एलुमनी मीट से, एक उन्होंने रैकग्निशन है, एक सारे एलुमनी जिहड़े आउणगे उन्हां दी रैकग्निशन है, एक जिहड़े उहदे ते स्पीकर्स बोलते हैं बुलारे बोलते हैं वह कौमी सेध भी देंदे है, वह विद्यार्थियों नूं एलुमनी नूं विद्यक सेध भी देंदे है, तो खालसा पंथ की चढ़ती कला दल भी होंदिया। सो खालसा कॉलेज की जिहड़ी ग्लोबल एलुमनी मीट है, यदा बड़ा मैं समझदा एक सिग्निफिकेंस है, ये होनी चाहिए है, और यू असी करवाने लई पूरे यतन करांगे तां कि 5 मार्च 2023 नूं ये साडी एलुमनी मीट हो जाए, और आ साडा जिहड़ा मैसेज है ये सुन के साढ़े भैन भरा जिहड़े खालसा कॉलेज पढ़े ने उन्होंने चाह चढ़ जाए भी 5 मार्च नूं सानूं खालसा कॉलेज अमृतसर दी पवित्र धरती ते सद्दिया। बड़ी खुशी वाली गल आ कि तुसीं एलुमनी मीट दा जिहड़ा होका दे रहे हो, और साढ़े सारे भैन भरा इस खुशी दे विच और 5 मार्च नूं जरूर शिरकत करनगे। अमृतसर फोक फैसटिवल बड़ा कामयाब गया, कदों तो करवा रहे हो ते आने वाले समय च किद्दां करवा रहे हो? बहुत वधिया सवाल किया मेरे वीर डॉक्टर अजयपाल सिंह ढिल्लों होणा ने। अमृतसर इंटरनेशनल फोक फैसटिवल अमृतसर दी पवित्र धरती नूं साडा एक नमस्कार है। अमृतसर इंटरनेशनल फोक फैसटिवल दुनिया दीआं कौमां नूं अमृतसर दी पवित्र धरती ते सद्दण दा एक प्लेटफॉर्म है, एक जरिया है, और उहदे ते दुनिया दीआं कौमां, दुनिया दे सभ्याचार, दुनिया दे फोक ग्रुप स्टूडेंट्स आके जुड़दे ने, वह आपदी कला राहीं ते आपदी लैंग्वेज दे बैरीयर्स नूं टप के पंजाबियों नाल ते सिखां नाल ते अमृतसरियां दे नाल सांझ पाउण दा एक जरिया, एक प्लेटफॉर्म, एक कड़ी है। असी इह साडे सरप्रस्त सरदार रजिंदर मोहन सिंह जी छीना उन्हां दी वड्डी सोच ते विजन कि उन्हां दी सरप्रस्ती थले 2006 च असी खालसा कॉलेज पब्लिक स्कूल च पहला अमृतसर इंटरनेशनल फोक फैसटिवल कीता सी, जिहड़ा कि उदों छोटा जिहा एक जिन्हों सैपलिंग कहते हैं छोटा जा बूटा सीगा जिहड़ा जिहड़ा अज वड्डा दरख्त बन चुका है फलदार वी, जिहदा 10वां एडिशन असी हुण हुणे जिहड़ा प्रेस्टीजियस 10वां 10th एडिशन ऑफ अमृतसर इंटरनेशनल फोक फैसटिवल करवा के हटे हैं। और इहदे च मैं समझदा अमृतसर के मीडिए का मैं बहुत ही मशहूर हाँ, धन्यवादी हाँ कि 2006 तो लैके 2022 इन्ने वरिया तो मैं उन्होंने वालों दिते हुए सहयोग का कोटन कोट रहनी हाँ फ्रॉम द इनर बॉटम ऑफ माई हार्ट कि अमृतसर की पवित्र धरती को इस फैसटिवल के जरिए असी दुनिया दी कौमां तक मशहूर करना चाहते सी ते प्रोपागेट करना चाहते हैं, तो सानू वो सारे अमृतसर के मीडिया ने हमेशा 2006 तो लेके हुण तक सानू उहदे च मुकम्मल साथ दिता है, तो असी उसनू इफेक्टिवली बड़ी बड़ी कामयाबी नाल असी दुनिया दीआं कौमां तक लै गए, दुनिया भर में लै गए, साढ़े कोल कोलंबियन डेलीगेशन इतके आया सी वर्ल्ड क्लास, और खालसा कॉलेज विमन चो फैसटिवल होया 12 नवंबर नू, और वह कोलंबियनज प्रोमिस करके गया कि स्पेनिश भाषा च सारे साउथ अमरीका विच अमृतसर इंटरनेशनल फोक फैसटिवल खालसा कॉलेज अमृतसर जिहड़ियां उन्होंने बिल्डिंग के मूहरे इतिहासक इमारत के मूहरे फोटो करवाइया करवाइया ने, वह तो श्री दरबार साहब अमृतसर जिहड़े दर्शन दिदारे करके गए जिथे असी सारे ने वर्ल्ड पीस कल्चर ऑफ पीस मल्टीकल्चरलिज्म ली और बहुत सभ्याचारक सांझ वास्ते और यूनीवर्सल ब्रदरहुड ली एक असी प्रेयर की अरदास की गुरु साहब न, वो सारिया फोटो वो सारिया मैमरीज़ में लेके गए कोलंबियनज आपदे साउथ अमेरिका च वापस जाने वेले, और प्रोमिस करके गया कि स्पेनिश भाषा में सारे साउथ अमेरिका के मीडिया में हाईलाइट करेंगे नशर करेंगे और आपदी भाषा के सोशल साइट्स राही भी फेसबुक राही भी करेंगे। अमृतसर इंटरनेशनल फोक फैसटिवल अमृतसर का जिहड़ी हैरीटेज सिटी है, अमृतसर का जिहड़ा इनक्रेडिबल हैरीटेज है,
ਇਹਨੂੰ ਹਾਈਲਾਈਟ ਕਰਨ ਦਾ ਔਰ ਖਾਲਸਾ ਕਾਲਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਹੈਰੀਟੇਜ ਨੂੰ ਦੁਨੀਆ ਭਰ 'ਚ ਪ੍ਰੋਪਾਗੇਟ ਕਰਨ ਦਾ ਇੱਕ ਬਹੁਤ ਵੱਡਾ ਇੱਕ ਵਾਇਆ ਮੀਡੀਆ ਹੈ। ਔਰ ਇਹ ਇੰਟਰਨੈਸ਼ਨਲ ਪਲੈਟਫਾਰਮ ਇੱਕ ਇਹੋ ਜਿਹੇ ਪਲੈਟਫਾਰਮ ਹੁੰਦੇ ਆ ਜਿੱਥੇ ਕਟਿੰਗ ਅਕਰੋਸ ਬਾਰਡਰਸ ਐਂਡ ਕਟਿੰਗ ਅਕਰੋਸ ਯੂ ਨੋ ਲੈਂਗੁਏਜਿਸ ਦੁਨੀਆ ਦੀਆਂ ਕੌਮਾਂ ਡਾਈਵਰਸ ਕਲਚਰਸ ਇਹ ਯੂਨਿਟੀ ਐਂਡ ਡਾਈਵਰਸਿਟੀ ਆ ਔਨ ਦਾ ਪਲੈਟਫਾਰਮ ਯੂ ਸੀ। ਔਰ ਇਹਦੇ ਵਿੱਚ ਜਿਹੜਾ ਸਾਡਾ ਮੈਸੇਜ ਆ ਉਹ ਬਹੁਤ ਵੱਡਾ ਹੈ ਕਿ ਅਸੀਂ ਸਾਰੀ ਦੁਨੀਆ ਨੂੰ ਪੀਸਫੁੱਲ ਦੇਖਣਾ ਚਾਹੁੰਦੇ ਹਾਂ, ਖਾਲਸਾ ਕੋਲਜੀਏਟ ਅਸੀਂ ਸਾਰੇ ਦੁਨੀਆ ਦੇ ਵਿੱਚ ਖੁਸ਼ੀ ਵੇਖਣਾ ਚਾਹੁੰਦੇ ਹਾਂ, ਅਸੀਂ ਸਾਰੀ ਦੁਨੀਆ ਨੂੰ ਸਿਹਤਯਾਬ ਵੇਖਣਾ ਚਾਹੁੰਦੇ ਹਾਂ, ਅਸੀਂ ਜਿਹੜਾ ਦਸਤਾਰਧਾਰੀ ਸਿੱਖ ਨੇ ਅਸੀਂ ਦੁਨੀਆ ਦੀਆਂ ਕੌਮਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਚੜ੍ਹਦੀ ਕਲਾ ਦਾ ਸੰਦੇਸ਼ ਅਤੇ ਨਾਲ ਅੰਮ੍ਰਿਤਸਰ ਹੈਰੀਟੇਜ ਸਿਟੀ ਦਾ ਸੰਦੇਸ਼ ਅਤੇ ਨਾਲ ਉਹਨਾਂ ਨੂੰ ਅਸੀਂ ਹਿਊਮੈਨਿਟੀ ਦਾ ਅਸੀਂ ਜਿਹੜਾ ਹੋਕਾ ਹੈ ਉਹ ਵੀ ਇਸ ਫੈਸਟੀਵਲ ਰਾਹੀਂ ਅਸੀਂ ਇੰਟਰਨੈਸ਼ਨਲ ਫੈਸਟੀਵਲ ਰਾਹੀਂ ਦਿੰਦੇ ਹਾਂ। ਔਰ ਜਿੰਨੇ ਸਾਡੇ 2006 ਤੋਂ ਢਿੱਲੋਂ ਸਾਹਿਬ 2022 ਇਹ ਗੁਰੂ ਸਾਹਿਬ ਦੀ ਆਸ਼ੀਰਵਾਦ ਹੈ ਕਿ ਅਸੀਂ ਸਾਰੇ ਫੈਸਟੀਵਲਾਂ 'ਚ ਸਿੱਖ ਮਾਰਸ਼ਲ ਆਰਟਸ ਗੱਤਕੇ ਨੂੰ ਪ੍ਰੋਮੀਨੈਂਟਲੀ ਹਾਈਲਾਈਟ ਕੀਤਾ ਹੈ। ਦੁਨੀਆ ਦੀਆਂ ਕਲਾਵਾਂ ਦੇ ਵਿੱਚ ਸਾਡੀ ਸਿੱਖ ਵਿਰਾਸਤ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੀ ਸਾਨੂੰ ਵਿਰਾਸਤ 'ਚ ਦਿੱਤੀ ਹੈ, ਅਸੀਂ ਸਿੱਖ ਮਾਰਸ਼ਲ ਆਰਟਸ ਗੱਤਕੇ ਨੂੰ ਹਾਈਲਾਈਟ ਕੀਤਾ। ਐਤਕੀ ਵੀ ਸਿੱਖ ਮਾਰਸ਼ਲ ਆਰਟਸ ਗੱਤਕਾ ਖਾਲਸਾ ਕਾਲਜ ਵਿਮਨ ਦੀਆਂ ਬੱਚੀਆਂ ਨੇ ਕੀਤਾ, ਸਟੇਜ ਤੇ ਕੀਤਾ, ਪਰਫਾਰਮ ਕੀਤਾ। ਔਰ ਸਾਡੇ ਸਾਰੇ ਅੰਮ੍ਰਿਤਸਰ ਇੰਟਰਨੈਸ਼ਨਲ ਫੋਕ ਫੈਸਟੀਵਲ ਦੇ ਦਸੇ ਦੇ ਦਸਾਂ ਐਡੀਸ਼ਨਸ ਆਈ ਸਟਿਲ ਰਿਮੈਂਬਰ। ਇੱਕ ਐਡੀਸ਼ਨ 'ਚ ਪੋਲੈਂਡ ਦਾ ਡੈਲੀਗੇਸ਼ਨ ਆਇਆ ਸੀਗਾ 2019 ਵਾਲੇ 'ਚ, 2020 ਵਾਲੇ 'ਚ ਮੈਕਸੀਕਨ ਡੈਲੀਗੇਸ਼ਨ ਆਇਆ ਸੀ, ਐਤਕੀ ਕੋਲੰਬੀਅਨ ਡੈਲੀਗੇਸ਼ਨ ਆਇਆ। ਔਰ ਕੋਲੰਬੀਅਨ ਡੈਲੀਗੇਸ਼ਨ ਨੇ ਤਾਂ ਕੋਲੰਬੀਆ, ਅਰਜਨਟੀਨਾ, ਮੈਕਸੀਕੋ ਐਂਡ ਸਪੇਨ ਚਾਰ ਕੰਟਰੀ ਦਾ ਮਲਟੀਕਲਚਰਲ ਪ੍ਰੋਗਰਾਮ ਐਂਡ ਮਲਟੀਕਲ ਐਥਨਿਕ ਪ੍ਰੋਗਰਾਮ ਦਿੱਤਾ ਸਟੇਜ 'ਤੇ। ਕਿੱਡੀ ਵੱਡੀ ਐਜੂਕੇਸ਼ਨ ਪੰਜਾਬ ਦੇ ਵਿਦਿਆਰਥੀਆਂ ਨੂੰ, ਸਟੂਡੈਂਟਸ ਨੂੰ ਉਹਨਾਂ ਨੇ ਦਿੱਤੀ, ਇਨਕਲਕੇਟ ਕੀਤੀ ਹੈ। ਔਰ ਸਾਡਾ ਜਿਹੜਾ ਪਹਿਲਾ ਐਡੀਸ਼ਨ ਹੋਇਆ, ਆਈ ਸਟਿਲ ਡੂ ਰਿਮੈਂਬਰ ਦੈਟ, ਕਿ ਅੰਮ੍ਰਿਤਸਰ ਇੰਟਰਨੈਸ਼ਨਲ ਫੋਕ ਫੈਸਟੀਵਲ ਦਾ ਫਸਟ ਵਨ ਖਾਲਸਾ ਕਾਲਜ ਪਬਲਿਕ ਸਕੂਲ ਅੰਮ੍ਰਿਤਸਰ 2006 ਉਹਦੇ 'ਚ ਪੋਲੈਂਡ ਅਤੇ ਬਲਗਾਰੀਆ ਦੋ ਕੰਟਰੀਆਂ ਦੇ ਡੈਲੀਗੇਸ਼ਨ ਆਏ ਸੀ। ਔਰ ਜਿੰਨੇ ਡੈਲੀਗੇਸ਼ਨ ਹੀ ਆਏ ਆ ਸਾਰੇ ਹੀ ਫੈਸਟੀਵਲ ਤਾਂ ਇੱਕ ਬਹਾਨਾ ਹੈ, ਸਾਰੇ ਡੈਲੀਗੇਸ਼ਨ ਨਤਮਸਤਕ ਹੁੰਦੇ ਆ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਔਰ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ, ਜਿੱਥੋਂ ਸਾਨੂੰ ਸਾਰੀ ਸ਼ਕਤੀ ਮਿਲਦੀ ਹੈ ਦੁਨੀਆ ਦੇ ਕੌਮਾਂ ਵਿੱਚ ਭਾਈਚਾਰਕ ਸਾਂਝ ਦਾ ਸੰਦੇਸ਼ ਪਹੁੰਚਾਉਣ ਦੀ। ਜਿਹੜੀ ਸਾਨੂੰ ਸਾਰੀ ਸ਼ਕਤੀ ਆ ਉਹ ਗੁਰੂ ਸਾਹਿਬ ਤੋਂ ਮਿਲਦੀ ਹੈ। ਔਰ ਅਸੀਂ ਸਾਰੇ ਜਾ ਕੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਹਮੇਸ਼ਾ ਅਰਦਾਸ ਕਰਦੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੀ ਪ੍ਰੋਗਰਾਮ ਰਹਿਣਗੇ? ਜਿੱਦਾਂ ਕਿ ਲੇਟੈਸਟ ਹੁਣ ਭਾਈ ਵੀਰ ਸਿੰਘ ਹੋਣਾ ਦਾ ਦਿਹਾੜਾ ਆ ਰਿਹਾ, ਅਤੇ ਕਿੱਦਾਂ ਤੁਸੀਂ ਮਨਾ ਰਹੇ ਹੋ ਖਾਲਸਾ ਕਾਲਜ ਦੇ ਵਿਹੜੇ ਦੇ ਵਿੱਚ? ਇਹ ਤਾਂ ਤੁਸੀਂ ਬਹੁਤ ਹੀ ਇੱਕ ਵੱਡੇ ਖਾਲਸਾ ਕਾਲਜ ਲੀਜੈਂਡ ਨੂੰ ਯਾਦ ਕੀਤਾ ਇਸ ਸਵਾਲ ਰਾਹੀਂ ਢਿੱਲੋਂ ਸਾਹਿਬ। ਉਹਦੇ 'ਚ ਜੋ ਅਸੀਂ ਸਾਡੀ ਅਲਮਨੀ ਐਸੋਸੀਏਸ਼ਨ ਹੈ ਖਾਲਸਾ ਕਾਲਜ ਅੰਮ੍ਰਿਤਸਰ ਗਲੋਬਲ ਅਲਮਨੀ ਐਸੋਸੀਏਸ਼ਨ, ਜਿਹੜੀ ਕਿ ਇਸ ਟਾਈਮ ਵਰਲਡ ਦੀ ਇਨਕ੍ਰੈਡੀਬਲ ਅਲਮਨੀ ਐਸੋਸੀਏਸ਼ਨ ਆਈ ਕੁਡ ਸੇ, ਔਰ ਸਾਡੀ ਐਸੋਸੀਏਸ਼ਨ ਖਾਲਸਾ ਕਾਲਜ ਅਦਾਰਿਆਂ ਦੇ ਸਹਿਯੋਗ ਨਾਲ, ਐਜੂਕੇਸ਼ਨ ਕਾਲਜ ਦੇ ਸਹਿਯੋਗ ਨਾਲ, ਔਰ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੀ ਸਰਪ੍ਰਸਤੀ ਥੱਲੇ ਸਾਡਾ ਜਿਹੜਾ ਪ੍ਰਪੋਜ਼ਡ ਪ੍ਰੋਗਰਾਮ ਆ, ਸਾਡਾ ਜਿਹੜਾ ਪ੍ਰਸਤਾਵਿਤ ਮੈਂ ਸਮਝਦਾ ਪ੍ਰੋਗਰਾਮ ਹੈ, 5 ਦਸੰਬਰ ਜਦੋਂ ਕਿ 150ਵਾਂ ਜਨਮ ਦਿਨ ਹੈ ਭਾਈ ਵੀਰ ਸਿੰਘ ਜੀ ਨੂੰ ਕੋਟਨ ਕੋਟ ਨਮਸਕਾਰ ਹੈ। ਇੰਨੀ ਮਹਾਨ ਸ਼ਖਸੀਅਤ, ਗੁਰਮੁਖ ਸੱਜਣ, ਸਾਡੇ ਸੀਨੀਅਰ ਮੋਸਟ ਅਲਮਨੀ ਖਾਲਸਾ ਕਾਲਜ ਅੰਮ੍ਰਿਤਸਰ ਦੇ, ਖਾਲਸਾ ਕਾਲਜ ਗਵਰਨਿੰਗ ਕੌਂਸਲ ਨਾਲ ਵੀ ਜੁੜੇ ਰਹੇ ਆ, ਔਰ ਐਡੇ ਵਿਦਵਾਨ, ਐਡੇ ਵੱਡੇ ਰਾਈਟਰ। ਅੰਗਰੇਜ਼ ਲੋਕ ਸ਼ੇਕਸਪੀਅਰ ਨੂੰ ਯਾਦ ਕਰਦੇ ਆ, ਮੈਂ ਸ਼ੇਕਸਪੀਅਰ ਦੀ ਮੈਂ ਵੀ ਰਿਕਾਰਡ ਕਰਦਾ, ਮੈਂ ਵਰਲਡ ਦੇ ਹੋਰ ਰਾਈਟਰਸ ਦੀ ਵੀ ਰਿਕਾਰਡ ਕਰਦਾ। ਮੈਂ ਸਮਝਦਾ ਕਿ ਜੇ ਸਿੱਖਾਂ ਕੋਲ, ਪੰਜਾਬੀਆਂ ਕੋਲ ਜੇ ਕਿਸੇ ਸ਼ਖਸੀਅਤ ਦਾ ਨਾਂ ਲੈਣਾ ਹੋਵੇ ਵੀ ਸਾਡੇ ਕੋਲ ਦੁਨੀਆ ਪੱਧਰ 'ਤੇ ਮਕਬੂਲ ਔਰ ਵਰਲਡ ਕਲਾਸ ਰਾਈਟਰ ਹੈ ਤਾਂ ਉਹ ਭਾਈ ਵੀਰ ਸਿੰਘ ਨੇ। ਭਾਈ ਵੀਰ ਸਿੰਘ ਤਾਂ ਆਪਾਂ ਉਹਨਾਂ ਨੂੰ ਸਿੱਖਾਂ ਦਾ ਸ਼ੇਕਸਪੀਅਰ ਨਹੀਂ ਕਹਿ ਸਕਦੇ, ਉਹ ਤਾਂ ਸ਼ੇਕਸਪੀਅਰ ਤੋਂ ਵੀ ਕਿਤੇ ਉੱਚ ਪੱਧਰ ਦੇ ਰਾਈਟਰ, ਉੱਪਰਲੀ ਹਸਤੀ ਨੇ। ਔਰ ਗੁਰਮੁਖ ਸ਼ਖਸੀਅਤ, ਖਾਲਸਾ ਕਾਲਜ ਅੰਮ੍ਰਿਤਸਰ ਰੋਮ ਰੋਮ 'ਚ ਵਸਿਆ ਹੋਇਆ, ਉਹਨਾਂ ਦੀਆਂ ਲਿਖਤਾਂ ਵਿੱਚ ਤੁਹਾਨੂੰ
ਗੁਰੂਆਂ ਦੀ ਬਾਣੀ ਨੂੰ ਉਹ ਯਾਦ ਕਰਦੇ ਨੇ ਲਿਖਤਾਂ ਵਿੱਚ, ਗੁਰੂਆਂ ਦੀ ਬਾਣੀ ਦੇ ਸੰਦਰਭ ਵਿੱਚ ਉਹ ਲਿਖਤਾਂ ਲਿਖਦੇ ਨੇ, ਫਿਰ ਉਹ ਇੱਕ ਸਮਾਜ ਦੀ ਭਲਾਈ ਲਈ ਅਤੇ ਉਸਾਰੂ ਜੀਵਨ ਵਾਸਤੇ ਪ੍ਰੇਰਨਾ ਦਿੰਦੇ ਹੈ ਔਰ ਉਤਸ਼ਾਹ ਭਰਦੇ ਹੈ ਖਾਲਸਾ ਕਾਲਜ ਅੰਮ੍ਰਿਤਸਰ ਦੇ ਅਲਮਨੀ ਦੇ ਅੰਦਰ ਵੀ ਔਰ ਸਾਰੇ ਪੰਜਾਬੀਆਂ ਦੇ ਅੰਦਰ ਵੀ ਔਰ ਦੁਨੀਆਂ ਭਰ 'ਚ ਵੱਸਦੇ ਕਰੋੜਾਂ ਪੰਜਾਬੀਆਂ ਦੇ ਮਨਾਂ ਅੰਦਰ ਵੀ ਭਾਈ ਵੀਰ ਸਿੰਘ। ਅਤੇ ਭਾਈ ਵੀਰ ਸਿੰਘ ਜੀ ਨੂੰ ਅਸੀਂ 5 ਦਸੰਬਰ ਨੂੰ ਉਹਨਾਂ ਦੇ ਜਨਮ ਦਿਨ 'ਤੇ ਯਾਦ ਕਰਕੇ ਇੱਕ ਸੈਮੀਨਾਰ ਕਰਵਾ ਕੇ ਉੱਥੇ ਵਿਦਵਾਨਾਂ ਨੂੰ ਸੱਦ ਕੇ ਅਤੇ ਵਿਦਵਾਨਾਂ ਦੀ ਵਿਚਾਰ ਗੋਸ਼ਟੀ ਕਰਵਾ ਕੇ ਉਹਨਾਂ ਨੂੰ ਅਸੀਂ ਯਾਦ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਰਿਮੈਂਬਰੈਂਸ ਵਿੱਚ ਅਸੀਂ ਕਰਨਾ ਚਾਹੁੰਦੇ ਹਾਂ ਕਿ ਸਾਡੇ ਉਹ ਹੈਰੀਟੇਜ ਨੇ ਖਾਲਸਾ ਕਾਲਜ ਦੇ। ਔਰ ਇਹ ਖਾਲਸਾ ਕਾਲਜ ਆਫ ਐਜੂਕੇਸ਼ਨ ਜੀ ਟੀ ਰੋਡ ਦੇ ਵਿਹੜੇ ਵਿਖੇ ਸ਼ਾਇਦ ਹੋਵੇਗਾ। ਯੈਸ, ਇਹ ਖਾਲਸਾ ਕਾਲਜ ਆਫ ਐਜੂਕੇਸ਼ਨ ਜੀ ਟੀ ਰੋਡ ਦੇ ਵਿਹੜੇ ਵਿੱਚ ਹੋ ਰਿਹਾ। ਔਰ ਇਸ ਤੋਂ ਬਿਨਾਂ ਸਾਡੇ ਜਿਹੜੇ ਹੋਰ ਵੀ ਇੰਟਰਨੈਸ਼ਨਲ ਪ੍ਰੋਗਰਾਮ ਨੇ ਜਿਹੜੇ ਮੈਂ ਜ਼ਰੂਰ ਢਿੱਲੋਂ ਸਾਹਿਬ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹਾਂ ਕਿ ਸਾਡੇ ਬਹੁਤ ਸਾਰੇ ਮੇਰੇ ਮਿੱਤਰ ਨੇ ਸਾਊਥ ਅਮਰੀਕਾ ਤੋਂ ਲੈ ਕੇ ਯੂਰਪ ਤੱਕ, ਔਰ ਉਹ ਵੀ ਮੇਰੇ 2 ਦਹਾਕਿਆਂ ਤੋਂ ਵੱਧ ਦਾ ਜਿਹੜਾ ਮੇਰਾ ਦਾਸ ਦਾ ਤੁੱਛ ਜਿਹਾ ਸੇਵਾ ਕਿ ਦੁਨੀਆ ਦੀਆਂ ਕੌਮਾਂ ਤੱਕ ਜਾਣਾ ਅਤੇ ਉਹਨਾਂ ਨਾਲ ਸੰਪਰਕ ਸਾਧਣਾ ਅਤੇ ਉਹਨਾਂ ਨਾਲ ਨੈੱਟਵਰਕਿੰਗ ਕਰਨੀ, ਉਹ ਸਾਰਾ ਉਸ ਨੈੱਟਵਰਕਿੰਗ ਦਾ ਇੱਕ ਸਿੱਟਾ ਹੈ ਕਿ ਬਹੁਤ ਸਾਰੇ ਡੈਲੀਗੇਸ਼ਨ ਨੇ 2023 ਵਿੱਚ ਅਤੇ 2024 'ਚ ਅੰਮ੍ਰਿਤਸਰ ਦੀ ਪਵਿੱਤਰ ਧਰਤੀ 'ਤੇ ਅੰਮ੍ਰਿਤਸਰ ਇੰਟਰਨੈਸ਼ਨਲ ਫੋਕ ਫੈਸਟੀਵਲ 'ਚ ਹਿੱਸਾ ਲੈਣ ਲਈ, ਅਤੇ ਇੱਕ ਸਾਡਾ ਹੋਰ ਇੰਟਰਨੈਸ਼ਨਲ ਫੈਸਟੀਵਲ ਜਿਹੜਾ ਬੜਾ ਪਾਪੂਲਰ ਹੈ ਖਾਲਸਾ ਕਾਲਜ ਇੰਟਰਨੈਸ਼ਨਲ ਫੋਕ ਫੈਸਟੀਵਲ, ਉਹਦੇ ਵਿੱਚ ਹਿੱਸਾ ਲੈਣ ਲਈ ਅਤੇ ਅੰਮ੍ਰਿਤਸਰ ਹੈਰੀਟੇਜ ਸਿਟੀ ਨੂੰ ਅਤੇ ਪੰਜਾਬ ਦੇ ਹੈਰੀਟੇਜ ਨੂੰ ਐਕਸਪਲੋਰ ਕਰਨ ਲਈ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅਸੀਂ ਹੁਣ ਤੱਕ 47 ਡੈਲੀਗੇਸ਼ਨ ਹੋਸਟ ਕੀਤੇ ਹੈ। ਧੰਨ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ, ਉਹਨਾਂ ਦੇ ਆਸ਼ੀਰਵਾਦ ਨਾਲ ਹੋਇਆ ਸਾਰਾ ਕੁਛ, ਔਰ ਉਹਨਾਂ ਕੋਲ ਹੀ ਅਰਦਾਸ ਕੀਤੀ ਸੀ, ਉਹਨਾਂ ਦੇ ਆਸ਼ੀਰਵਾਦ ਨਾਲ ਸਾਰਾ ਸਿਰਜ ਲੱਗਿਆ। ਔਰ 2023 'ਚ ਸਾਡੇ ਕੋਲ ਯੂਰਪ ਤੋਂ ਵੀ ਡੈਲੀਗੇਸ਼ਨ, ਸਾਊਥ ਅਮਰੀਕਾ ਤੋਂ ਵੀ ਡੈਲੀਗੇਸ਼ਨ ਆਉਣਾ ਚਾਹੁੰਦੇ ਆ, ਅਤੇ ਅਸੀਂ ਫਰਵਰੀ ਮਾਰਚ ਵਿੱਚ ਹੋਰ ਅੰਤਰਰਾਸ਼ਟਰੀ ਜਿਹੜੇ ਆ ਫੋਕ ਫੈਸਟੀਵਲ ਕਰਾਉਣਾ ਚਾਹੁੰਦੇ ਹਾਂ ਤਾਂ ਕਿ ਸਾਡੇ ਪੰਜਾਬ ਦੇ ਵਿਦਿਆਰਥੀਆਂ ਨੂੰ ਦੁਨੀਆ ਦੀਆਂ ਕੌਮਾਂ ਬਾਰੇ, ਉਹਨਾਂ ਦੇ ਵਿਰਾਸਤ ਬਾਰੇ ਪਤਾ ਲੱਗੇ ਅਤੇ ਸਾਡੀ ਵਿਰਾਸਤ ਦਾ ਸੁਨੇਹਾ ਜਿਹੜਾ ਦੁਨੀਆ ਦੀਆਂ ਕੌਮਾਂ ਤੱਕ ਪਹੁੰਚਾਵੇ। ਅਤੇ ਸਾਡੀ ਲਿਮਨੀ ਮੀਟ ਦੇ ਨੇੜੇ ਤੇੜੇ ਔਰ ਉਸ ਤੋਂ ਪਹਿਲਾਂ ਡੈਲੀਗੇਸ਼ਨ ਪੰਜਾਬ ਦੀ ਪਵਿੱਤਰ ਧਰਤੀ 'ਤੇ ਆਉਣਾ ਲੋਚਦੇ ਨੇ, ਅਤੇ ਇਫ ਐਵਰੀਥਿੰਗ ਗੋਜ਼ ਵੈਲ ਤਾਂ ਅਸੀਂ ਉਹਨਾਂ ਨੂੰ ਹੋਸਟ ਕਰਨ ਜਾ ਰਹੇ ਹਾਂ, ਅਤੇ ਉਹ ਵੀ ਖਾਲਸਾ ਕਾਲਜ ਦਾ ਹੈਰੀਟੇਜ ਟੂਰ ਲਾਉਣਗੇ, ਉਹ ਵੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਣਗੇ, ਪੰਜਾਬ ਦੇ ਵਿਦਿਆਰਥੀਆਂ ਨੂੰ ਵੀ ਮਿਲਣਗੇ, ਅਤੇ ਇਹਦੇ ਨਾਲ ਜਿਹੜਾ ਹੈਗਾ ਪੰਜਾਬ ਆ ਜਿਹੜਾ ਇਨਕ੍ਰੈਡੀਬਲ ਪੰਜਾਬ ਆ, ਸਾਡਾ ਦੇਸ਼ ਇਨਕ੍ਰੈਡੀਬਲ ਹੈ, ਇਹਦਾ ਜਿਹੜਾ ਮੈਸੇਜ ਹੈ ਇਹ ਸਾਰੀ ਦੁਨੀਆ 'ਚ ਜਾਂਦਾ ਹੈ। ਸੋ ਸਾਡੇ ਕਾਫੀ ਪ੍ਰੋਗਰਾਮ ਨੇ ਜਿਹੜੇ ਅਸੀਂ ਉਹ ਲਿਖੇ ਹੋਏ ਆ। ਇਹ ਸੀਗੇ ਸਾਡੇ ਨਾਲ ਪ੍ਰਿੰਸੀਪਲ ਡਾਕਟਰ ਦਵਿੰਦਰ ਸਿੰਘ ਸ਼ੀਨਾ, ਜਿਨ੍ਹਾਂ ਨੇ ਅਲਿਊਮਨੀ ਐਸੋਸੀਏਸ਼ਨ ਬਾਰੇ, ਆਉਣ ਵਾਲੇ ਪ੍ਰੋਗਰਾਮ ਅਲਿਊਮਨੀ ਮੀਟ ਬਾਰੇ, ਆਉਣ ਵਾਲੇ ਇਹਨਾਂ ਦੇ ਕਲਚਰਲ ਪ੍ਰੋਗਰਾਮ ਖਾਲਸਾ ਕਾਲਜ ਦੇ ਵਿੱਚ ਭਾਈ ਵੀਰ ਸਿੰਘ ਹੁਣਾਂ ਦਾ ਜਨਮ ਦਿਹਾੜਾ ਮਨਾਉਣ ਬਾਰੇ ਅਤੇ ਅਨੇਕਾਂ ਹੋਰ ਗੱਲਾਂ ਕੀਤੀਆਂ। ਦੋਸਤੋ, ਇੱਦਾਂ ਹੀ ਵੇਖਦੇ ਰਹੋ KCGC TV। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।